ਜਲੰਧਰ ਦੇ ਪਿੰਡ ਨੰਗਲ ਕਰਲਖਾਂ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਪਿੰਡ ਦੇ ਕੁਝ ਲੋਕਾਂ ਤੇ ਪਾਣੀ ਵਾਲੇ ਪਾਈਪ ਨੂੰ ਲੈ ਕੇ ਕੁੱਟਮਾਰ ਕਰਨ ਦੇ ਆਰੋਪ ਲਗਾਏ ਹਨ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਸਰਕਾਰੀ ਬੋਰ ਵਾਲੇ ਪਾਣੀ ਦੀ ਕਾਫੀ ਸਮੱਸਿਆ ਹੈ, ਜਿਸ ਕਰਕੇ ਉਹਨਾਂ ਨੇ ਪਿੰਡ ਦੇ ਕੁਝ ਘਰਾਂ ਨਾਲ ਮਿਲ ਕੇ ਬੋਰ ਕਰਵਾਇਆ ਸੀ, ਜਿਸ ਦੇ ਕਨੈਕਸ਼ਨ ਬਾਕੀ ਸਾਰੇ ਘਰਾਂ ਨੂੰ ਤਾਂ ਮਿਲ ਗਏ, ਪਰ ਜਦੋਂ ਉਹਨਾਂ ਦੇ ਘਰਾਂ ਨੂੰ ਪਾਇਪ ਪਾਏ ਗਏ ਤਾਂ ਪਿੰਡ ਦੇ ਕੁਝ ਲੋਕਾਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਅਤੇ ਉਹਨਾਂ ਦੀਆਂ ਔਰਤਾਂ ਨਾਲ ਵੀ ਬਦਤਮੀਜੀ ਕੀਤੀ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਮੇਰਾ ਨਾਮ ਸੁਰਿੰਦਰੋ ਦੇਵੀ ਹੈ ਜੀ। ਕੀ ਗੱਲਬਾਤ ਹੋਈ ਹੈ ਜੀ? ਜੀ ਅਸੀਂ ਪਾਇਪ ਪਵਾਇਆ ਸੀ ਚੌਂ ਘਰਾਂ ਨੇ ਇਕੱਠੇ ਹੋ ਕੇ, ਜਿੰਨਾ ਦੇ ਪੈ ਗਿਆ ਜਦ ਮੇਰੇ ਘਰ ਨੂੰ ਆਇਆ ਉਹਨਾਂ ਪੈਣ ਨਹੀਂ ਦਿੱਤਾ, ਉਹ ਡਾਂਗਾ ਲੈ ਕੇ ਖੜੇ ਹੋ ਗਏ ਬੋਰੇ। ਕੌਣ ਜੀ ਖੜੇ ਹੋ ਗਏ, ਕਿਹੜੇ ਪਿੰਡ ਦੀ ਗੱਲ ਹੈਗੀ? ਇਹ ਨੰਗਲ ਕਰਾਰ ਖਾਨ ਦੀ। ਹਾਂਜੀ, ਤਾਂ ਉਹ ਪਿਛਲੇ ਪਾਸਿਓਂ ਸਾਡੇ ਪਿੱਛੋਂ ਆ ਕੇ ਉਹਨਾਂ ਨੂੰ ਰੋਕਿਆ, ਫਿਰ ਸਾਨੂੰ ਹੈ ਨਾ ਉਹਨਾਂ ਨੂੰ ਮਾਰਿਆ ਵੀ ਆ। ਪਹਿਲਾਂ ਮੇਰੇ ਭਰਜਾ ਭਰਜਾਈ ਨੂੰ ਖੁੱਟੇ ਜਦੋਂ ਅਸੀਂ ਉੱਥੇ ਗਏ, ਆਪਣੇ ਮਗਰ ਦੇ ਟੈਂਪ ਜਾ ਕੇ ਉਹਨੂੰ ਮੁੱਕੇ ਮਾਰੇ ਮੇਰੇ ਧੁੱਤ ਵਿੱਚ ਇੱਕਦਮ ਨੇ ਕਮਲੇਸ਼ ਨੇ ਦੋਹਾਂ ਨਾਲ ਮਾਰੇ। ਉਹਨਾਂ ਖਿਲਾਫ ਕੋਈ ਕੰਪਲੇਂਟ ਦਿੱਤੀ ਹੈ? ਅਸੀਂ ਉੱਥੇ ਕਾਰਵਾਈ ਹੋਈ ਕੋਈ? ਹਾਂ, ਉੱਥੇ ਚੌਂਕੀ ਵੀ ਦਿੱਤੀ ਸੀ, ਇੱਥੇ ਵੀ ਆਏ ਸੀ। ਸੁਣਵਾਈ ਹੋਈ ਹੈ? ਨਹੀਂ, ਕੋਈ ਨਹੀਂ ਹੋਈ। ਕਿਸੇ ਨੇ ਪੁੱਛਿਆ ਸੀ, ਰੋਜ਼ ਆਉਂਦੇ ਹਾਂ, ਰੋਜ਼ ਆ ਕੇ ਚੱਲ ਜਾਂਦੇ। ਉਹ ਜਿਹੜੇ ਆ ਕਹਿੰਦੇ ਆ ਜਿੱਥੇ ਮਰਜ਼ੀ ਚੱਲ ਜਾਓ, ਪੁਲਿਸ ਵਾਲੇ ਵੀ ਕਹਿੰਦੇ ਸਾਡੀ ਕਿਸੇ ਨੇ ਸੁਣਨੀ ਨਹੀਂ, ਥੋੜ੍ਹਾ ਮੈਂ ਦਿੱਲੀ ਤੱਕ ਪਹੁੰਚ ਜਾਓ ਕਹਿੰਦੇ ਸਾਡੀ ਨਹੀਂ ਕਿਸੇ ਨੇ ਵੀ ਸੁਣਨੀ। ਕੀ ਚੋਲੇ ਤੁਸੀਂ ਹੁਣ? ਹਾਂ, ਮੈਂ ਇਹ ਕਹਿੰਦੀ ਹਾਂ ਜਿਹਨਾਂ ਨੇ ਮੈਨੂੰ ਮਾਰਿਆ ਜਾਂ ਮੇਰੇ ਭਰਾ ਭਜਾਈ ਨੂੰ ਮਾਰਿਆ, ਮੈਂ ਉਹ ਹੱਥ ਭੰਨਣੇ ਆ, ਬਸ ਇਹ ਮੈਂ ਚਾਹੁੰਦੀ। ਹੋਰ ਮੈਂ ਕੁਛ? ਤੁਹਾਡੇ ਨਾਲ ਕੁੱਟ ਮਾਰ ਕਿਹਨਾਂ ਨੇ ਕੀਤੀ? ਇੱਕ ਕਮਨੇਸ਼ ਆ, ਇੱਕ ਰਮਨੀ, ਇੱਕ ਪੀਰੋ ਆ, ਇੱਕ ਥੋੜ੍ਹਾ ਛਾ ਆ, ਇੱਕ ਖੁਸ਼ ਆ। ਹਾਂਜੀ ਭਾਅ ਜੀ, ਕੀ ਨਾਮ ਜੀ? ਮੇਰਾ ਨਾਮ ਹਰਜਿੰਦਰ ਕੁਮਾਰ ਹੈ ਜੀ। ਹਾਂਜੀ, ਕੀ ਹੋਇਆ ਜੀ? ਭਾਅ ਜੀ ਨੇ ਸਾਡੇ ਨਾਲ ਧੱਕਾ ਕੀਤਾ ਆ, ਅਤੇ ਇਹਨਾਂ ਦੀ ਨੇ ਅਸੀਂ ਪੈਪ ਆ ਰਿਹਾ ਸੀ, ਪੈਪਾਂ ਤੋਂ ਇਹਨਾਂ ਨੇ ਆ ਕੇ ਸਾਡੇ ਨਾਲ ਧੱਕਾਬਾਜ਼ੀ ਕੀਤੀ। ਮੇਰੀ ਭੈਣ ਸੀਗੀ ਸਿਸਟਰ, ਉਹਨਾਂ ਨੂੰ ਬਾਹਰ ਕੱਢਿਆ, ਮੈਂ ਬਾਹਰ ਕੱਢ ਕੇ ਫਿਰ ਚੌਂਕੀ ਚੱਲੇ ਸੀਗੇ ਅਸੀਂ। ਚੌਂਕੀ ਜਾਣੇ ਤੋਂ ਬਾਅਦ ਇਹਨਾਂ ਨੇ ਮੂਹਰੇ ਆ ਕੇ ਇਹਨਾਂ ਨੇ ਹੱਲਾ ਕਰ ਦਿੱਤਾ, ਮੇਰੀ ਗੱਡੀ ਦਾ ਸ਼ੀਸ਼ਾ ਤੋੜ ਦਿੱਤਾ, ਮੋਹਲਾ ਕਰਿਆ ਗਾ, ਅਤੇ ਰਮਨ ਨੇ ਮੇਰੇ ਘਰਵਾਲੀ ਨੂੰ ਬਾਅਦ 'ਚ ਕੁੱਟ ਮਾਰ ਕੇ ਘਰ ਗਈ, ਅਤੇ ਮੇਰੇ ਘਰਵਾਲੀ ਦੀਆਂ ਵਾਲੀਆਂ ਹੈ, ਅਤੇ ਇਨਸਾਫ ਦਿੱਤਾ ਜਾਵੇ। ਜਿਹੜੇ ਪੈਪ ਆ ਕੇ ਸੀ ਦਿਖਾ ਜਾ ਰਹੇ ਸੀ, ਸਮਰਸੀ ਵਾਲੇ ਪਾਣੀ ਦੇ ਪੈਪ ਆ ਇਹ, ਅਸੀਂ ਰਲ ਕੇ ਚੌਂ ਪੰਜਾਂ ਘਰਾਂ ਨੇ ਬੋਰ ਕਰਾਇਆ ਸੀਗਾ, ਅਤੇ ਇਹਦੇ ਵਿੱਚ ਸਾਡੇ ਚੌਂ ਘਰਾਂ ਦੇ ਪੈਪ ਪੈ ਗਏ, ਮੇਰੇ ਘਰ ਦੇ ਬਾਕੀ ਸੀਗੇ। ਉਹ ਜਿਹੜਾ ਪਿੰਡ ਦਾ ਸਰਕਾਰੀ ਬੋਰ ਆ ਉਹ ਚੱਲਦਾ ਕਿ ਨਹੀਂ ਚੱਲਦਾ? ਉਹ ਖਰਾਬ ਆ ਜੀ, ਉਹਦੇ ਖਰਾਬ ਹੋਣ ਕਰਕੇ ਜਿਹੜਾ ਇੰਨਾ ਝਗੜਾ ਹੋਇਆ ਨਾ ਇਹ। ਹਾਂਜੀ, ਇਹ ਜਿਹੜੇ ਖਰਾਬ ਹੋਇਆ ਉਹ ਠੀਕ ਕਰਾਉਣ ਦੀ ਕੋਸ਼ਿਸ਼ ਕੀਤੀ ਪਿੰਡ ਦੇ ਮੁੱਦਵਾਰ ਵਿਅਕਤੀ ਨੇ? ਨਹੀਂ, ਉਹਨਾਂ ਨੇ ਕੋਈ ਕੁਸ਼ਚਨ ਨਹੀਂ ਕੀਤਾ। ਬਾਕੀ ਪਿੰਡ ਦੇ ਵਿੱਚ ਵੀ ਇਹੀ ਹਾਲਾਤ ਆ ਜਾਂ ਤੁਹਾਡੇ ਘਰ ਦੇ ਵਿੱਚ ਇਹੀ ਹਾਲਾਤ? ਨਹੀਂ ਨਹੀਂ, ਸਾਰੇ ਪਿੰਡ ਵਿੱਚ ਹਾਲਾਤ ਆ ਜੀ। ਸਾਰੇ ਆਪੋ ਆਪਣੇ ਸਬਮਰਸੀਬਲ ਕਰਾਉਣੇ? ਹਾਂਜੀ। ਤੁਸੀਂ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ? ਅਸੀਂ ਇਹ ਚਾਹੁੰਦੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ। ਜਲੰਧਰ ਤੋਂ ਰਵੀ ਗਿੱਲ ਦੀ ਰਿਪੋਰਟ। ਸਾਂਝੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ ਟੀਵੀ।